कोई ना। ओए अगर तू पता देगा पार्टी हम कितों कर ली है यार। ओ पार्टी भी फिर उही वाला जो पैग पुग लाना ने अगर तू पता पर जाई दे तेरे दरवाजा वो बड़ा प्रेस कर दिया वो कदे फेर करांगे। चंगा हाय हाय चल फिर की कर करिए लेंगे। ने। कुछ नहीं है तो ओदा सी नीचे का फोन सी का अच्छा की कहना सी नीता नीता मेले मुल्ले तो जानू कहंदा वो जा जा और उन्हें ओ की नहीं करना यार कुछ नहीं कहता सी दारू तो। पीनू कहंदा वो फिर ओही कंजर खाने मीते तो मेनू पता ही हैगा। ओ नहीं ओदा कोई कुछ लेके आना सी उन्हें शहरों यार कहता तू ना चल मैं फिर चल चल मीते ही लेंगे तो यार छड़ दू कहता। पर मैं भी कहे जे गल्ला लेके बैगी। मैं आया कहंदी सी अज रवि घरे आ वो कहंदा सी आपा पिंड जाए आने फिर असि बग जाने पिंड आया गा भी मैनू ना आया सीगा भी नाले तो हम तनखा मिल गई हूँ बंटू नू नाले आने बहाने पे पैसा नू कह दूंगी और की ना वाला थोड़े तो लेके आऊंगी चल जा यार फिर तू कोई ना मुंडे नाल ले जा कि कल्ली बग जा कल्ली नाल ले जा कल्ली किधर जाई जाएंगी। नू आए सी भी मैं कहड़ा हूं जाना सीगा स्कूटरी ले जानी है फिर मुंडे नाल ले जानी है। हाँ नाल ले जा कोई ना जाया हाँ चल फिर अज चंगा ही मुड़ के आऊंगे किवें। हुण तां जावांगे हजे जाके गलबात करांगे रे हावांगे इदां दिन तां कल नूं आ जांगे। चल जाया कोई ना लाया एक रात तू भी किधर नहीं कही जाने मैं रात लाउनी लाया कोई ना हूं तब तक करी दो लाई हाय मैं मर जा सब्जी तां बणी पई है रोटियां चाची के फड़ लई आथने वालियां। हुण खुश है हाँ फिर कोई ना जाया नहीं। मन में हाँ फिर टाइम नाल तैयार की वो अच्छी नाथन कर दी तैयार छेती हुई तू बड़ा टाइम लाउनी तैयार होने से। मैं तो तैयार ही हाँ मुंडे ने कहा सी पाला कपड़े मैं पूछदी हाँ तेरे पापे तो नाले दे सानू पैसे तेल तूर पवाण नू कोई ना पैसे जाती हुई फड़ के ले जी तू तैयार तो हो जा तैयार होने से घंटा लाएगी तू। कोई गल नहीं मैं तो आप ही कट के ले जुलवारी चो मैं कड़ बाले पैसे लेके आने 500 रुपया लेके जाऊं कोई ना मापे कट के दे दूं एवे बटुआ ना परोल कर मेरा। मैं ताए कहनी है 500 तो चलो है ना मैं ले ही जाऊंगी ते मुंडे नू भी दे दी जो आखनू कोई केले फड़ना ले कोई जांदी ना होए। मापे दे दूं तू तैयार हो जा छेती इत्थी चंगा आखन कर देंगी। ले ले बन गई गल मी तेन कर दूंगे फोन। गुटरी का खड़का हुआ तन जवाक आ गए गागन आ गई अज्जा है सस्सी का माँ बिना डिक्के के भी आ गई तो बात तो सस्सी कर्मा जी हुंदा मामा का तिया नु मिलना आ गई मैं। तेरे पेपर हो गए हाँ जी बढ़िया हो गए पेपर तेरे। हाँ जी अच्छा पेपर तो बढ़िया हो गए माँ। हाँ ए कहना ना मैं जाऊंगा कहना मामे नु तनख्वाह मिलगी कहना मैं लक्कड़ दा बड़ा सारा ट्रैक्टर लेके आऊंगा। चल कोई नहीं पुत लिया देंगे ट्रैक्टर का की हैगा। मैनू तो कल तक ही चाहिए जे ना लिया कितना मैं मेरे तो आना ससुर नहीं छोड़े कोई कोई नहीं तेरे सस्सी का मामे तो भाई मंगा दूंगी कोई नहीं। बिल्कुल इन्ना क्यों हो गया प्यो मंगू कौड़े तो मैं भाई दौड़ ना रख गया लिया के देवांगे तेनू ट्रैक्टर लिया के कहता हूँ देवांगे। हाँ सुखी सादी मसा आया तू का नौकरी लग गया तेरा ससुर मामा हुण तो नहीं कुछ मंगया मैं तो जवाक नु किन्ने दिन दा उधरों छड़ एदा रखे सी मामा लग्या पया है की वड्डे हो ट्रैक्टर नू कहना हैप्पी। हां जेड़ा 5-7 लाख दा आउंदा हैगा वड्डा अच्छा वो मम्मी मैं ट्रैक्टर खेडन मंगदा ही है। जाना। हाँ पुत तो खेड ला जा ये गल्ला देना तो करते फिर आ थोड़ा जी भी जदों जान आऊगा वाज मारी तेरा चंगा तो 500 सौदा ही आजू। मैनू कल तक चाहिए कोई नहीं कल तक ही तू मंगा कह दे जा पुत चाह पी के फिर खेडन फिर जाए तू मैं रहेगा तो तो हैगा ना छुट्टियां मैनू तो खेड ना लैन दे मैं माना गल्ला कर दूं मार लूं भाई। छुट्टियां तेनू तो हाँ रहेगा नहीं नहीं माँ कई छुट्टियां मैनू तू आई दस भी सचू हैप्पी ने आया कह रखे बड़ा ट्रैक्टर लैन और कहना मैं तो बड़ा ट्रैक्टर लेना है उधरों बांटू नहीं मानता है भोरा भी वो लड़दा के बुरे हाल घबरा है पता नहीं साढ़े तक घरे की हो गया। की माँ ये तो कहें होंगे जेड़ा कुछ कहें होंगे कलेस तो तू पुछना उधरों जेबी मैनू कहता कि मैं मशीन लैनी है तूड़ी वाली हूं मैं की करा भाई आपका साधन मांग रो लै लिया हूँ पुराना ट्रैक्टर है तो है उन्होंने की हो गया। कुड़े वो कहना मैं थोड़ा उदे ना बाह ही नहीं हुंदी मैं तो ना भोरा हाँ उसला नहीं आउन दिता घरे ना तो नौकरी का ओदे दे कलेस है साढ़े तक किसी ने ऊना कुछ करा दिता होवे लोग तेनू पता ही है कोई नहीं माण रोटी खांदे की ते पता है चढ़दा भैने इथे। उही गल है ना बाहर कोई हाँ शरीक कोई नहीं राजी हैगा कोई नहीं एक राजी आए चंगे हुंदा भी काम एक के नौकरी लग गया दूजे ने खेती सामभ ली। खेती सामभ ली हाँ ला बिना हुण ने तपा अगे का चंगा भरा भला ट्रैक हैगा सियासत चंगी पहली खेती हो जांदी सी हुण ओनू आए हो रिया भी मैं केड़े बे ट्रैक लेवा मैं ते तेरा बापू दा ना सन्न विचाले फस गए ना तो असी बंटू नू कुछ कहन जोग रिया ना हाँ असी हैप्पी नू कुछ कहन जोग रिया ना घरे काम भाई उम्र करदा हैगा कढ़नी है रोटियां खानियां तुस तो दोनों नु कुछ ना बाकी सिर्फ कहो। टाइम माड़ा है टाइम माड़ा जे तो उन्हूं कुछ कहने हैं वो हजे ब्याह नहीं करया नहीं नौकरी ते लग्या है वो पासा वट लूगा पासा वट जे इन्हू कहने लूंगा हैं कुछ ये पासा वट लूगा असी तो रह गए ना वो जे फिर सन विचारे सही गल चल तुसी माड़े ही ना पो ना बड़े नु कुछ कहो ना हजे पुत छोटे मैं नु। तो तेरे पैसा दे सांसे करी जानी है रात नूं नींद नहीं आउंदी मैं कहनी हां वो ना किते ओही गल करे कलेश पैण लग जे वो तेरी चंगी चंगी उस नाल ओसे मुंह मुड़ जान जेड़े मुंह लैते है
ਨਹੀਂ ਮਾਂ ਉਹੀ ਗੱਲ ਮੈਂ ਤਾਂ ਆਪ ਕਹਿੰਦੀ ਆ ਵਰਤਦਿਆਂ ਦੀ ਸਕੀਰੀ ਹੁੰਦੀ ਹੈ ਦੇਣ ਲੈਣ ਤਾਂ ਬਣਿਆ ਉਧਰ ਉਧਰ ਹੀ ਪਰ ਜਿਹੜੇ ਹੱਥੀ ਬਣੇ ਹੁੰਦੇ ਨਾ ਉਹੀ ਹੱਥੀ ਬਣ ਜਾਣ ਤੂੰ ਤਾਂ ਤੇਰੇ ਤਾਂ ਮਨ ਚ ਨਹੀਂ ਕੁਛ ਤੂੰ ਤਾਂ ਹੁਣ ਭੱਜ ਕੇ ਫਿਰਾਤੇ ਵੀ ਮੇਰੇ ਭਰਾ ਦਾ ਕੰਮ ਬਣਦਾ ਭੈਣਾਂ ਤਾਂ ਫੇਰ ਵੀ ਸੋਚਦੀਆਂ ਭਰਾਵਾਂ ਬਾਰੇ ਸੋਚਦੀਆਂ ਭਾਈ ਹਾਂ ਚੰਨਿਓ ਜੜ ਤਾਂ ਤੇ ਤੂੰ ਮਾਪਿਆਂ ਦੀ ਆ ਪੈਸੇ ਦੇ ਕੇ ਨਾ ਪੁੱਤ ਸਕੀਰੀ ਤੋੜਨਾ ਚੱਲ ਕੋਈ ਨੀ ਮੈਂ ਸਕੀਰੀ ਤੋੜਦੀ ਬਸ ਬੰਟੂ ਆਊਗਾ ਹੱਥ ਨੇ ਉਹਨੂੰ ਮੈਂ ਕਹਿ ਦੂੰ ਭਰਾਵਾ ਭਵਾਂ ਦੀ ਮੈਨੂੰ 50,000 ਦਾ ਇੰਤਜ਼ਾਮ ਕਰ ਦੇ ਮੈਂ ਵੀ ਅੱਜ ਤਾਂ ਇੱਥੇ ਹੈਗੀ ਐਂ ਪਤਾ ਮੈਂ ਕੱਲ ਨੂੰ ਵੀਰੇ ਆਪਾਂ ਫੋਨ ਕਰ ਦੂੰ ਕਿਉਂਕਿ ਮੈਂ ਤਾਂ ਕਹਿ ਕੇ ਆਈ ਆ ਵੀ ਥੋੜੇ ਕੁ ਪੈਸੇ ਲੈ ਕੇ ਆਉਂਗੀ ਆਏ ਤਾਂ ਪੁੱਤ ਫਿਰ ਜੇ ਵਾਲਾ ਭੱਜਣਗੇ ਆਏ ਤਾਂ ਹੁਣ ਸਾਡੇ ਨਾਲ ਸਭ ਕੁਛ ਇਹ ਜਿਹੀ ਜ਼ਮੀਨ ਨਹੀਂ ਕਰਾਈ ਆਪਾਂ ਕਿਹੜਾ ਹਜੇ ਤੇਰੇ ਪਿਓ ਦੇ ਨਾਂ ਹੈ ਸਾਰੀ ਆਏ ਆਪਾਂ ਭੱਜਣ ਵੀ ਨਹੀਂ ਦਿੰਦੀ ਆਏ ਨਾ ਬੋਲਿਆ ਕਰਮਾ ਬਹੂ ਫਿਰਦੀ ਆ ਫਿਰ ਤੈਨੂੰ ਕਹੋ ਤਾਂ ਫਿਰਦੀ ਰਹੇ ਬਹੂ ਫਿਰ ਬਹੂ ਦਾ ਹੁਣ ਦੱਸ ਮੈਂ ਮੇਰੀ ਧੀ ਨੇ ਤਾਂ ਏਡਾ ਵੱਡਾ ਕੰਮ ਸਾਰਿਆ ਇਹਨਾਂ ਦਾ ਤੇ ਇਹ ਗੱਲ ਹੀ ਨਹੀਂ ਗੌਰ ਦੀ ਗੱਲ ਨੂੰ ਨਹੀਂ ਇਹ ਵਿਚਾਰੀ ਬਗਾਨੀ ਧੀ ਕੀ ਕਹੇ ਇਹ ਤਾਂ ਵਿਚਾਰੀ ਨਾ ਉਧਰ ਦੀ ਨਾ ਉਧਰ ਦੀ ਜਿਹਨੂੰ ਮਾੜਿਆ ਕਹਿੰਗੀ ਇਹ ਤਾਂ ਰੋਟੀਆਂ ਖਾਏਗੀ ਸਾਰੀ ਉਮਰ ਹਾਂ ਇਹ ਤਾਂ ਚੱਲ ਤੈਨੂੰ ਪਤਾ ਇੱਕੋ ਹੀ ਹੁੰਦੀ ਆ ਗਿੱਦੜਾ ਬਘਿਆਰਾਂ ਦੀ ਪਰ ਆਪਾਂ ਤਾਂ ਕਹਿਣਾ ਹੀ ਪੈਂਦਾ ਫਿਰ ਹੁਣ ਜੇ ਉਹਨੂੰ ਪਕਾ ਦੇ ਤੇ ਤੂੰ ਕਿਸ ਨੇ ਦਿੱਤੀ ਤੁਸੀਂ ਸਕਦਾ ਹੋ ਹਾਂ ਹੈ ਨੀ ਭਾਬੀ ਆਪਣੇ ਆ ਆਪਣੇ ਚਾਹ ਤਾਂ ਆਂਦੀ ਸੀ ਬਸ ਦੁੱਧ ਪਾ ਕੇ ਆਈ ਕੋਈ ਨਾ ਚਾਹ ਤਾਂ ਪੀ ਲਾਂਗੇ ਤੂੰ ਮਾੜਾ ਜਿਹਾ ਹੈਪੀ ਨੂੰ ਕਹਿ ਦੇ ਫਿਰ ਸਾਰ ਲੂਗਾ ਇੰਨੇ ਆਏ ਕਿਉਂ ਦੋ ਆਸ਼ਾ ਟਰੈਕਟਰ ਕੀ ਚੱਲਦਾ ਨੀਗਾ ਕੀ ਖੇਤੀ ਨਹੀਂ ਕਰਦਾ ਵਧੀਆ ਨਾਲ ਬਗਾਨੀ ਆ ਤੂੰ ਉਹਦੀ ਭੈਣ ਹੈ ਮੰਮੀ ਉਹਦੀ ਮਾਂ ਏ ਤੁਸੀਂ ਕਹੋ ਤੁਹਾਡੇ ਆਖੇ ਲੱਗੂ ਮੇਰੇ ਬਗਾਨੀ ਤੋਂ ਕਿਉਂ ਆਖੇ ਲੱਗੂ ਆਏ ਹੁੰਦਾ ਚੱਲ ਅਗਲਾ ਕੀ ਮੀਨ ਸਮਾਂਦੇ ਹੁੰਦਾ ਅਸੀਂ ਤਾਂ ਫੇਰ ਵੀ ਹੁਣ ਮੈਂ ਤਾਂ ਇੱਥੇ ਇੱਕ ਦੋ ਦੋ ਉਹਨਾਂ ਦੀ ਮਹਿਮਾਨ ਹਾਂ ਨਾ ਵੀ ਘਰ ਤਾਂ ਤੁਹਾਡੇ ਹੀ ਆ ਘਰ ਤਾਂ ਹੈਗਾ ਭੈਣੇ ਮੈਂ ਉਹਨੂੰ ਦੋ ਤਿੰਨ ਵਾਰੀ ਖੇਤ ਜਾ ਕੇ ਵੀ ਸਮਝਾਇਆ ਮੈਂ ਤੂੰ ਬੰਟੂ ਨਾਲ ਨਾ ਜਿੱਦਿਆ ਦਾ ਲੈ ਨੀ ਮਾਂ ਇਹ ਵੀ ਕੀ ਕਰੇ ਤਾਂ ਆਪਦੀ ਬਾਹ ਤਾਂ ਲਾਉਂਦੀ ਹੈ ਵਿਚਾਰੀ ਤੂੰ ਹੀ ਉਹਨੂੰ ਕਹਿ ਕੇ ਦੇਖ ਜਾ ਤਾਂ ਮੈਂ ਆਹ ਕੱਢਣਾ ਦੋ ਚਾਰ ਮਹੀਨੇ ਤੇ ਫਿਰ ਲੈ ਲਿਓ ਪਰ ਜੇ ਆਏ ਜੇ ਰੁੱਖਾ ਜਿਹਾ ਬੋਲੀ ਗਏ ਨਾ ਆਪਸ ਨੇ ਕਿ ਆਪਣੇ ਘਰੇ ਪੈਣ ਲੱਗ ਜੂਗੀ ਲੜਾਈ ਮੈਂ ਤਾਂ ਫਿਰ ਨਾ ਬੰਟੂ ਨੂੰ ਐਂ ਕਹੂੰਗੀ ਵੀ ਤੂੰ ਨਾ ਦੂਰ ਸਾਰੇ ਰਹਿਣ ਲੱਗ ਜਾ ਫਿਰ ਚੱਲ ਮੋਹ ਤਾਂ ਰਹਿ ਜੂਗਾ ਨਾ ਇਹਨੂੰ ਤਾਂ ਮਾਂ ਕੁਛ ਮਰਜ਼ੀ ਕਹਿ ਨਾ ਕਹਿ ਵਿਚਾਰੀ ਨੂੰ ਇਹਨੇ ਤਾਂ ਟਰੈਕਟਰ ਨਹੀਂ ਲੈਣਾ ਕੋਈ ਉਹ ਤੇ ਖੇਤੀ ਨਹੀਂ ਕਰਨੀ ਆ ਘਰ ਸਾਹਮਣੇ ਤਾਂ ਘਰ ਦਾ ਕਰੀ ਜਾਊਗੀ ਲੈ ਤੇ ਨਾਲੇ ਮੈਨੂੰ ਸੌਖਾ ਹੋ ਜੂਗਾ ਐਵੇਂ ਮੋਟੀ ਬਣਨੀ ਪੈਕ ਕਰਨੀ ਪਿਆ ਕਰਨਗੇ ਆਪਣੇ ਚੰਗਾ ਫਿਰ ਤੋਰ ਦੇ ਆਪਾਂ ਨੂੰ ਕੀ ਆ ਤੋਰ ਦੇ ਫਿਰ ਹਨਾ ਵੀ ਤੂੰ ਹੀ ਕਰਨ ਫਿਰ ਫਿਰ ਕਰੇਂਗੀ ਉਹਨਾਂ ਨਾਲੇ ਮੈਂ ਮੂਰੇ ਮੂਰੇ ਤੁਰੀ ਫਿਰਦੀ ਆ ਸਾਰਾ ਦਿਨ ਕਿਤੇ ਮੈਂ ਚਾਹ ਕਰਤੀ ਤੜ ਕੇ ਸਨੇਹਾ ਉਹਦੀ ਮਾਰੀ ਮੈਂ ਸਨੇਹਾ ਉੱਠਦੀ ਆ ਵੀ ਮੈਂ ਸਨੇਹਾ ਉੱਠ ਕੇ ਇਹਦੀ ਰੋਟੀ ਪੈਕ ਕਰਨੀ ਆ ਲੜਾਈ ਨਾਲ ਤਾਂ ਪਹਿਲੇ ਪਾਸੇ ਰਹੀ ਚੰਗੀ ਚੱਲ ਭਾਈ ਜਿਵੇਂ ਤੁਹਾਡਾ ਘਰ ਆਪਾਂ ਤਾਂ ਕੁਛ ਨਹੀਂ ਕਹਿੰਦੇ ਆਪਾਂ ਤਾਂ ਇੱਕ ਦੋ ਦਿਨ ਦੇ ਮਹਿਮਾਨ ਜੇ ਕੁਛ ਕਹਿ ਕੇ ਜਾਊਂਗੀ ਤਾਂ ਕਹਿਣ ਕੁੜੀ ਨੇ ਪਵਾੜ ਪਵਾਤਾ ਮੈਂ ਤਾਂ ਉਹ ਕੁੜੀਆਂ ਚੋਂ ਹੈ ਹੀ ਨਹੀਂ ਗਈ ਵੀ ਪਵਾੜ ਪਵਾਵਾਂ ਹੈ ਮੈਂ ਤਾਂ ਨਾ ਛੋਟੇ ਨੂੰ ਕਹਾਂ ਨਾ ਵੱਡੇ ਨੂੰ ਕਹਾਂ ਮੈਂ ਤਾਂ ਦੋਨੋਂ ਚੱਲ ਕੋਈ ਨਹੀਂ ਪੁੱਤ ਤੂੰ ਆਉਣ ਸਾਰ ਨਾ ਉਹਦੇ ਕੋਲ ਪੈਸਿਆਂ ਦੀ ਗੱਲ ਛੇੜ ਲਿਆੜਗਾ ਤਾਂ ਭੈਣੇ ਉਹਨੂੰ ਕੋਈ ਨਹੀਂ ਮਿਲਦਾ ਤੇ ਉਹ ਫਿਰ ਬੰਟੂ ਤੇ ਸਾਰਾ ਗੁੱਸਾ ਲਾ ਦਿੰਦਾ ਹਾਂ ਉਹ ਵੀ ਕੀ ਕਰੇ ਫਿਰ ਮਿੱਟੀ 'ਚ ਮਿੱਟੀ ਹੋਇਆ ਰਹਿੰਦਾ ਸਾਰਾ ਦਿਨ ਮਾਂ ਉਹਨੂੰ ਵੀ ਔਖਾ ਲੱਗਦਾ ਬੰਦੇ ਹੈ ਹੀ ਨਹੀਂ ਭੈਣੇ ਪਤਾ ਨਹੀਂ ਕਿੱਧਰ ਤਾਂ ਸਾਰੇ ਦਿਹਾੜੀਏ ਦੁਹੂਗੇ ਕਿੱਥੇ ਪਤਾ ਨਹੀਂ ਤਾਂ ਫਾਰਮਰ ਫੁਰਮਰ 'ਚ ਲੱਗ ਗਏ ਕੋਈ ਬੰਦਾ ਹੀ ਨਹੀਂ ਥਿਉਂਦਾ ਹਾਰ ਕੇ ਬੁੜੀਆਂ ਲਿਆਂਦੀਆਂ ਆਲੂ ਚੁਗਣ ਨੂੰ ਚੱਲ ਗੁੜੀਆਂ ਵੀ ਮਿਹਨਤ ਤਾਂ ਕਰਦੀਆਂ ਹੀ ਆ ਗੱਲ ਮੈਂ ਵੀ ਜਿਹੜਾ ਮੈਂ ਬਾਰੇ ਕੰਮ ਕਰਦੇ ਆ ਚੱਕ ਕੇ ਫਾਹਾ ਨਾ ਲਿਆ ਕਰ ਜਦੋਂ ਇੰਨੀ ਖੇਤੀ ਤੇ ਹੁੰਦੀ ਨਹੀਂ ਠੇਕੇ ਸੇ ਤੇ ਹੋਰ ਨਾ ਲਿਆ ਕਰ ਉਹ ਵੀ ਹਟਦਾ ਨਹੀਂ ਕੁੱਜਾ ਲਾਈ ਜਾਂਦਾ ਜਿੰਨੀ ਕੁ ਹੁੰਦੀ ਆ ਮੈਂ ਉਨੀ ਕੁ ਕਰਨੀ ਨਹੀਂ ਕੀ ਕਰੇ ਜੱਟ ਦਾ ਪੁੱਤਾ ਖੇਤੀ ਕਰੇ ਬਿਨਾ ਕਿੱਥੇ ਸਰਦਾ ਨਾ ਕਰੂਗਾ ਤਾਂ ਵੀ ਮਰ ਗਿਆ ਹੂੰ ਤਾਂ ਮਰੇ ਮੇਰਾ ਖੇਤੀ ਜੋ ਕੀ ਬਚਦਾ ਹਾਂ ਐਵੇਂ ਘਰੇ ਆਟਾ ਪੋਟਾ ਕਣਕ ਹੋ ਰਹੀ ਨਹੀਂ ਹੋ ਜਾਂਦੀ ਨਾਲ ਤਾਂ ਭੈਣੇ ਘੱਟ ਕਰੀ ਸੀ ਫਾਇਦਾ ਚੱਲ ਭਾਈ ਜਿਵੇਂ ਤੁਹਾਡਾ ਘਰ ਆ ਦੇਖ ਲਓ ਫਿਰ ਜੇ ਆਪਾਂ ਬਚਾ ਦੇਖਿਆ ਨਹੀਂ ਤੁਹਾਨੂੰ ਚਾਹ ਦੇਖਿਆ ਨਹੀਂ ਕਿਤੇ ਬਾਹਰ ਵੀ ਮੈਂ ਨਹੀਂ ਕੋਈ ਨਾ ਮਾਂ ਕਲੇਸ ਨਾਲ ਉਹਨਾਂ ਚਾਰ ਹੈਪੀ ਨੂੰ ਕਹਿ ਦੇ ਕਰ ਚਾਰ ਬੰਟੂ ਨੂੰ ਦੋਨਾਂ ਨੂੰ ਬਰਾਬਰ ਦੀ ਕਹਿ ਦੇ ਕਰ ਕੁੜੇ ਮੈਂ ਤਾਂ ਥੱਕ ਗਈ ਪੁੱਤ ਪਾਏ ਪਾਏ ਅੰਦਰ ਵੜ ਵੜ ਸਮਝਾ ਦੇ ਫਿਰ ਬਾਪੂ ਦੇ ਛੱਡ ਦੇ ਘਰ ਸਾਫ ਪੜਨਾ ਗੱਲ ਨੂੰ ਅੰਦਰ ਵੀ ਬਾਹਰ ਨਾ ਨਿਕਲਣ ਦੇਵਾਂ ਕੱਢਣਗੇ ਬਾਰੇ ਜਵਾਬ ਚੱਲ ਆਪਾਂ ਨੂੰ ਕੀ ਆਪਦਾ ਘਰ ਆਪੇ ਸਾਫ ਵਰਤਣਗੇ ਦੇਖੋ ਅਖਬਾਰ ਨੂੰ ਪਤਾ ਨਹੀਂ ਕੀ ਹੋ ਗਿਆ ਇਹ ਵੀ ਨਹੀਂ ਸਟਾਰਟ ਹੁੰਦਾ ਵਾਹਣ ਪਾਉਣਾ ਸੀ ਮੱਕ ਬੀਜਣਾ ਸੀ ਯਾਰ ਬੜਾ ਪੰਗਾ ਹੋਇਆ ਤਵੀਆਂ ਕਿਸੇ ਨੂੰ ਕੀ ਉਂਗਲਾਂ ਲਾਈਏ ਨਾ ਕਿ ਵੱਡਾ ਟਰੈਕਟਰ ਲੈਣਾ ਕਰ ਲਿਆ ਕਰੇ ਇਹਦੇ ਨਾਲ ਨਖਰੇ ਹੀ ਨਹੀਂ ਲੋਟ ਆਉਂਦਾ ਤੇਰਾ ਤੇਰਾ ਪੁੱਤ ਅੰਦਰ ਸਟਾਰਟ ਨਹੀਂ ਹੁੰਦਾ ਖਰਾਬ ਹੋ ਗਿਆ ਇਹਦਾ ਪਹਿਲਾਂ ਨੀਵੀਂ ਬਾਅਦ ਚ ਗੱਲ ਕਰ ਨੀਵੀਂ ਬਾਅਦ ਚ ਗੱਲ ਕਰ ਨੂੰ ਕੀ ਕਰਦੇ ਆ ਚਲ ਮਹਾਰਾਜ ਕਹੇ ਜਾ ਗੰਦਾ ਸੁਖਣਾ ਆਇਆ ਕਿਤੇ ਸੁਖਣਾ ਸੱਚੀ ਨਾ ਹੋ ਜੇ ਇਹ ਸੁਖਣੇ ਵਾਸਤੇ ਮੈਨੂੰ ਕੁਛ ਕਰਨਾ ਪਊ ਚਰਮਣਾ ਹਜੇ ਤਾਂ 3 ਵਜੇ ਹੈ ਹਜੇ ਪੈ ਜਾ ਤੜਕੇ ਉੱਠ ਕੇ ਸੋਚਦੀ ਹੈ ਕਹੇ ਜਾ ਚੰਦਰਾ ਸੁਖਣਾ ਆਇਆ ਨੀਂਦ ਹੀ ਲੈ ਗਿਆ ਸਾਰੀ ਅਰੇ ਹਾਏ ਨਹੀਂ ਹਰ ਤੇ ਤੂੰ ਉਰੇ ਆ ਤੈਨੂੰ ਇੱਕ ਗੱਲ ਦੱਸਾਂ ਆਉਂਦੀ ਆਉਂਦੀ ਹਾਂਜੀ ਕੁੜੇ ਮੈਨੂੰ ਤਾਂ ਨਾ ਬਾਹਲਾ ਹੀ ਭੈੜਾ ਸੁਖਣਾ ਆਇਆ ਅੱਛਾ ਜੀ ਤੇ ਜਦੋਂ ਨਾ ਦੋਨੇ ਭਰਾ ਲੜ ਪਏ ਤੇ ਘੱਟੋ ਵਾਲੀ ਹੋ ਗਏ ਤੇ ਮੈਂ ਤਾਂ ਇਦਾਂ ਚਿੰਤਾ ਲੱਗੀ
सुपने ने टिकनी नहीं दिता सारी रात नींद नहीं आई उधरो मम्मी नु आई आंदे पूरे सुपने सुख है सुख तो है जी पर घरे कलेस पिया पिया कादा पै गया आऊं सारी रास्ता कलेस ता जी असि गगन तो लिया सी 1.5 लाख रुपया अच्छा ਬੰਟੂ ਨੇ ਨੌਕਰੀ ਤੇ ਲੱਗਣ ਵਾਸਤੇ ਅੱਛਾ 2 ਲੱਖ ਦਾ ਤਾਂ ਬਾਪੂ ਜੀ ਨੇ ਇੰਤਜ਼ਾਮ ਕਰ ਲਿਆ ਸੀ ਅੱਛਾ ਤੇ ਹੁਣ ਬੰਟੂ 3-4 ਮਹੀਨੇ ਹੋ ਗਏ ਹੁਣ ਕੁੜੀ ਦੇ ਮੋੜਨੇ ਵੀ ਆ ਪੈਸੇ ਹਾਂ ਭਾਈ ਹੱਕੀ ਹੈ ਮੋੜਨਾ ਹਾਂ ਤੇ ਹੁਣ ਬੰਟੂ ਲਵੇ ਨਹੀਂ ਲੱਗਦਾ ਤੇ ਵਿਕਰੇ ਪੂਰੇ ਆਉਂਦੇ ਘਰੇ ਤਾਂ ਆਉਂਦਾ ਜੀ ਪਰ ਰੁੱਖਾ ਵਾਲਾ ਬੋਲਦਾ ਉਹ ਤਾਂ ਪੁੱਤ ਨਿਮੇੜ ਨਹੀਂ ਪੈਣਗੇ ਫਿਰ ਹੁਣ ਤੂੰ ਸੋਡੀ ਕੀ ਸੱਸ ਨੂੰ ਖਾਂਦੀ ਰੱਦਾ ਉਹ ਤੈਨੂੰ ਵੀ ਪਤਾ ਹੀ ਹੈ ਭੈਣ ਜੀ ਸਕੀਰੀ ਰੁੱਟਣ ਵਾਲਾ ਕੰਮ ਹੋ ਜਾਂਦਾ ਕੁੜੀ ਦਾ ਹੁਣ ਮੈਨੂੰ ਤਾਂ ਪਤਾ ਹੀ ਹੈਗਾ ਪਰਾਉਣਾ ਹਰ ਵਕਤ ਹੀ ਤੁੰਨੀ ਜਾਂਦਾ ਤੁੰਦਾ ਭਾਈ ਇਸ ਗੱਲ ਦਾ ਕੀ ਉਹ ਤਾਂ ਧਰਤੀ ਹੱਥ ਨਹੀਂ ਅਗਲਾ ਉਹ ਕਰਦਾ ਉਹੀ ਤਾਂ ਗੱਲ ਹੈ ਭਾਈ ਇਸੇ ਪੈਸੇ ਕਰੀ ਜਾਂਦੇ ਆ ਪਰਾਉਣੇ ਦੀਆਂ ਗੱਲਾਂ ਚੋਹਮੂ ਆ ਜੀ ਕੁੜੀ ਨੂੰ ਝੱਲਣੀਆਂ ਵੀ ਝੱਲਣੀਆਂ ਔਖੀਆਂ ਐ ਇਹਨਾਂ ਨੇ ਜੇ ਜਵਾਕੜੀ ਤੋਰਤੀ ਫਿਰ ਔਖਾ ਹੋ ਜੂ ਕੋਈ ਤੂੰ ਇੰਤਜ਼ਾਮ ਕਰ ਲੈ ਪੁੱਤ ਜਿਹੜੀ ਆਪਣੇ ਕੋ ਟੂਮ ਟਾਮ ਪਾਈ ਉਹ ਦੇਖ ਲੈ ਲੜਾਈ ਨਿਬੇੜਨੀ ਹੈ ਫਿਰ ਮੰਮੀ ਹੁਣ ਮੈਂ ਇਕੱਲੀ ਆਪਦੀਆਂ ਟੂਮਾਂ ਤੇ ਕੀ ਕਰਾਂ ਜੀ ਫਿਰ ਹੁਣ ਪੁੱਤ ਕੋਈ ਨਾ ਇਹੋ ਜੇ ਕੰਮਾਂ 'ਚ ਕਰਦੀ ਆਏ ਤੇ ਕਿੰਨਾ ਕੁ ਚਿਰ ਫੇੜਾ ਰਹੋ ਅੱਜ ਮੈਂ ਆ ਗਈਆਂ ਟੂਮਾਂ ਤੇ ਕੋਈ ਲਾਉਣ ਕਰਵਾ ਕੇ ਉਹਨੂੰ ਹਾਂ ਦੇ ਦਾਂ ਪੈਸੇ ਚਲ ਕੁੜੀ ਦਾ ਤਾਂ ਖਰਚ ਲੈ ਜੂਗਾ ਹਾਂ ਤੇ ਪਰ ਬੰਟੂ ਨੇ ਵੀ 4 ਦਿਨਾਂ ਮੇਰੀਆਂ ਟੂਮਾਂ ਛਡਾਉਣ ਵੇਲੇ ਨਾ ਕੰਨਾ ਲਾਇਆ ਫਿਰ ਮੈਂ ਕੀ ਕਰੂੰ ਚਲ ਕੋਈ ਨਾ ਛਡਾ ਦੂੰ ਕੋਈ ਲਾਉਣ ਨੂੰ ਇਹੋ ਜਿਹਾ ਕਰਾਇਓ ਉਸ ਲੋਟਾ ਜਿਹੜਾ ਛੁੱਟ ਜੇ ਉਹ 50 ਕੁੜੀ ਦਾ ਹੱਲ ਤਾਂ ਕਰੋ ਭਾਈ ਉਹਦੇ ਮਨ ਚ ਪਰਛੋ ਆਊਗੀ ਆਪੇ ਤੁਹਾਡੇ ਨਾਲ ਵਰਤ ਵਰਤੇਵਾ ਭਰਾਵਾਂ ਦਾ ਕਦੇ ਤਾਂ ਉਹ ਓਡਾ ਕੋਡਾ ਤੁਹਾਡਾ ਕੱਟ ਰਹੇ ਨਹੀਂ ਤੁਸੀਂ ਕੁੜੀ ਨਾਲ ਟੁੱਟੋਗੇ ਨਾ ਭਰਾਵਾਂ ਦਾ ਫਰਕ ਪਊ ਨਹੀਂ ਤੁਹਾਡੀ ਮਾਂ ਦੀ ਜਾਣੋ ਉਹ ਤਾਂ ਹੁਣ ਆਏ ਭੈਣ ਜੀ ਲੈ ਹਨਾ ਮਾਂ ਪਿਓ ਵੀ ਵਿੱਚ ਆਏ ਹੁੰਦੇ ਆ ਕਿ ਦੇਖੋ ਤੁਸੀਂ ਰੱਖਣੇ ਕਹੇ ਜੀ ਚੰਗੀ ਮਾਂ ਤਾਂ ਦਿੱਤੀ ਤੁਸੀਂ ਆ ਕੇ ਤੇ ਵਿੱਚ ਤਾਂ ਹੁਣ ਮਾਂ ਪਿਓ ਅਗਲਾ ਕਹਿੰਦਾ ਤੂੰ ਕੀ ਲੈਣਾ ਨਾ ਭਾਈ ਮੈਂ ਤਾਂ ਆਹੀ ਕੁਝ ਦਿਸਦਾ ਸੀ ਮੈਂ ਤਾਂ ਆਖਿਆ ਸੁੱਖ ਹੋਵੇ ਤਾਂ ਵੀ ਚੰਗੀ ਗੱਲ ਚਲ ਬੈਠੋ ਮੰਮੀ ਤੁਸੀਂ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ ਚਲ ਠਹਿਰ ਕੇ ਬਣਾ ਲੈਂਦੀ ਮੈਂ ਤੈਨੂੰ ਤਾਂ ਉਹੀ ਗੱਲ ਮੈਂ ਤਾਂ ਕੁਝ ਨਹੀਂ ਕਹਿਣ ਜੋਕਰੀ ਨਾ ਟੂਮਾ ਪਿੱਛੇ ਕਹਿਣ ਜੋ ਕਰੀ ਹਾਂ ਮੈਂ ਤਾਂ ਸੰਨ ਵਿਚਾਰੇ ਫਸ ਗਈ ਐਡੀ ਆਸ ਸੀ ਉਹ ਮੁੰਡੇ ਜੇ ਦੀ ਤਾਂ ਤੇ ਪਤਾ ਹੀ ਨਹੀਂ ਹੁਣ ਐਡੀ ਖਵਾ ਚ ਕਿਉਂ ਆ ਗਿਆ ਜਦੋਂ ਹਵਾ ਤਾਂ ਭਾਈ ਨੌਕਰੀ ਮਿਲ ਗਈ ਤਾਂ ਆ ਗਿਆ ਹੋਰ ਉਹਨਾਂ ਤਾਂ ਕੰਮ ਦੇ ਹੱਥ ਲਗਾਉਂਦਾ ਤੇ ਹੈਪੀ ਬਾਲਾ ਰੁੱਖਾ ਬੋਲਣ ਲੱਗ ਗਿਆ ਉਹਨੂੰ ਹੋਰ ਫਿਰ ਭਰਾਵਾਂ ਭਰਾਵਾਂ ਦਾ ਫਰਕ ਪੈ ਜਾਂਦਾ ਚਲੋ ਕੋਈ ਨਾ ਤੁਸੀਂ ਸਾਨੂੰ ਦੱਸਿਓ ਉਹਨੇ ਦਾ ਕੋਈ ਨਹੀਂ ਆ ਕਿ ਧੀਆਂ ਪੁੱਤਾਂ ਨੂੰ ਆਪਾਂ ਵਰਤਣ ਵਾਲੀਆਂ ਚੀਜ਼ਾਂ ਹੁੰਦੀਆਂ ਜੇ ਤੂੰ ਕੁੜੀ ਨਾਲ ਟੁੱਟ ਗਈ ਨਾਲੇ ਤੇਰਾ ਇਹਨਾਂ ਨੂੰ ਫਰਕ ਪੈ ਜੂ ਨਾਲੇ ਦੋਨਾਂ ਭਰਾਵਾਂ ਦਾ ਪੈ ਜੂ ਕੋਈ ਗੱਲ ਨਹੀਂ ਅਸੀਂ ਤਾਂ ਆਪਦੀ ਕੁੜੀ ਨੂੰ ਸਮਝਾਵਾਂਗੇ ਪੱਕ ਸਿਰ ਜਿਹੜੀ ਗੱਲ ਇਹਨੂੰ ਮੈਂ ਕਹਦੇ ਮੇਰੀ ਗੱਲ ਤੂੰ ਇਹ ਪਾਸੇ ਹੁੰਦੀ ਨਹੀਂ ਚੱਲ ਭੈਣ ਜੀ ਜੇ ਸੀ ਚੰਗਾ ਸੀ ਜੀ ਆਪਣੇ ਨਹੀਂ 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 ਪਾਸੇ ਨਹੀਂ ਹੁੰਦੀ ਇਹਦੇ ਸਿਉਣੇ ਤੇ ਉਹ ਜਿਹਾ ਲਾਉਣ ਕਰ ਦਿਓ ਤੇ ਚੱਲ ਮੈਂ ਉਧਰ ਮਾੜੇ ਬਾਥਰੂਮ ਜਾਇਆ ਵਾ ਜਾਇਆ ਪਤਾ ਨਹੀਂ ਮੁੰਡਾ ਜਾਂ ਕਿੱਧਰ ਨੂੰ ਭੱਗ ਗਿਆ ਉਹ ਪਤਾ ਬੇ ਆਗੂ ਅਗਮਾ ਅਗਮ ਉਰੇ ਆ ਬਤ ਅਗਮਾ ਅਗਮਾ ਕੀ ਕੀਤੀ ਮੇਰਾ ਟਰੈਕਟਰ ਤਾਂ ਲਿਆ ਕੇ ਦੇ ਦਿੱਤਾ ਉਹਨਾਂ ਨੇ ਤੇ ਮੈਂ ਕਿੱਥੋਂ ਗਿਆ ਸੀ ਤੇਰੇ ਮਾਮੇ ਦੋਨੇ ਗਏ ਸੀ ਚਨੀਰ ਤੇ ਮੇਲੇ ਤੋਂ ਲਿਆ ਦਿੰਦੇ ਫਿਰ ਉਹ ਉਹਨਾਂ ਨੂੰ ਕਹਿ ਦਿੰਦਾ ਉਹ ਤਾਂ ਤੂੰ ਉੱਥੇ ਕੁਲਫੀਆਂ ਖਾ ਕੇ ਮੁੜਿਆ ਆ ਖਾਇਆ ਕੁਲਫੀਆਂ ਉਹ ਕਹਿ ਨਹੀਂ ਸਕਦੇ ਸੀ ਉਹਨਾਂ ਦਾ ਦਿਮਾਗ ਨਹੀਂ ਹਾਂ ਭਈ ਉਹ ਵੀ ਜੋ ਦਵਾਉਣੀ ਹੁੰਦੀ ਚੀਜ਼ ਆਪੇ ਦਵਾਉਂਦੇ ਸਾਡੇ ਇੱਕੋ ਇੱਕ ਭਾਂਜਾ ਨਹੀਂ ਮਾਂ ਕੀ ਮਾਂ ਪੁੱਤ ਲੜੀ ਜਾਂਦੇ ਹੋਗੇ ਨੰਬਰ ਦੇ ਹੀ ਅੰਦਰ ਟਰੈਕਟਰ ਨਹੀਂ ਦਵਾਇਆ ਉਹਨਾਂ ਜਵਾਨੀ ਜਾਬ ਦੇ ਆ ਪੌੜ ਦਾ ਵੀ ਇੱਕ ਜਵਾਕ ਆਗਾ ਵੇ ਤੈਨੂੰ ਤਾਂ ਟਰੈਟ ਦੇ ਕੀ ਤੋਰੂੰ ਐਡਾ ਕਾ ਤੂੰ ਰੁੱਖਾ ਹੋਇਆ ਫਿਰਦਾਗਾ ਦਾਦੇ ਨਾਲ ਦਾ ਮਾਂ ਇਹ ਆਈ ਤਾਂ ਸੀਗਾ ਪੇਪਰ ਇਹਦੇ ਨਾਲ ਬਾਲੇ ਸੋਹਣੇ ਕੀਤੇ ਕਹਿੰਦਾ ਮੰਮੀ ਮੈਂ ਵਧੀਆ ਪੜਿਆ ਫਿਰ ਮੈਂ ਟਰੈਕਟਰ ਦਵਾ ਦੇਈ ਮੈਂ ਚੱਲ ਦਵਾ ਦੂੰ ਜਾਂਦਾ ਲੈ ਜੀ ਟਰੈਟ ਪਰ 500 ਦਾ ਤਾਂ ਨਿੱਕਾ ਆਊਗਾ ਹਾਂ ਕੋਈ ਨਹੀਂ ਚੱਲ ਬੇ 500 ਮੈਂ ਪਾ ਦੂੰਗੀ ਆਪਣੇ ਕੋਲੋਂ ਤੇ ਡੈਡੀ ਦੇ ਪੈਸੇ ਹੋਰ ਸੋਹਣਾ ਟਰੈਕਟਰ ਲੈ ਕੇ ਜਾਊਂ ਪੁੱਤ ਲੜਕੇ ਜਾ ਖੇਡ ਲਾ ਹੁਣ ਐਵੇਂ ਰੌਲਾ ਨਾ ਪਾ ਆ ਡੇਗਣਾ ਲਈ ਜਿੱਪ ਲਾ ਲਈ ਲੈ ਤਾਂ ਟਰੈਕਟਰ ਲੈ ਕੇ ਜਾਊਂ ਹੁਣ ਤੁਸੀਂ ਤਿਆਰ ਹੋ ਰਹਿੰਦੇ ਨਹੀਂ ਅੱਜ ਨਾ ਮਾਂ ਰਹਿੰਦੇ ਨਹੀਂ ਮੈਂ ਕਹਿ ਕੇ ਆਈ ਸੀ ਮੇਰੀ ਗੱਲ ਸੁਣ ਮੈਂ ਤਾਂ ਜੇਬੀ ਨੂੰ ਐ ਕਹਿ ਕੇ ਆਈ ਸੀ ਨਾ ਬਾਲਾ ਥੋੜਾ 50,000 ਤਾਂ ਮੈਂ ਲੈ ਕੇ ਆਉਂ ਹੁਣ ਪੈਸਿਆਂ ਤਾਂ ਕੁਝ ਵੀ ਨਹੀਂ ਬਣਿਆ ਮੈਂ ਕੀ ਕਰਾਂ ਫਿਰ ਮੈਨੂੰ ਤਾਂ ਭਾਈ ਤੋੜ ਦੋ ਹਨਾ
ਕੋਈ ਨੀ ਤੈਨੂੰ ਤੋਰਾਂਗੇ ਵੀ ਤੈਨੂੰ ਸਾਰੀ ਦੇ ਕੇ ਤੋਰਾਂਗੇ ਕੋਈ ਨੀ ਤੇਰਾ ਪਿਓ ਤੇਰੇ ਤੇਰੇ ਕੰਮ ਹੀ ਗਿਆ ਹੋਇਆ ਗਾ ਹਾਂ ਹੋਰ ਬਾਪੂ ਜੇ ਹੁਣੀ ਮਸ਼ੀਨ ਲਊਗਾ ਤਾਹੀ ਆ ਕੋਈ ਗੱਲ ਨੀ ਸਾਰਾ ਕੁਛ ਤੇਰਾ ਜਾਪਦਾ ਹੋ ਗਿਆ ਉਹ ਮਸ਼ੀਨ ਲੈ ਲੋ ਉਹ ਸਾਡੇ ਮੈਨੂੰ ਨਾ ਟ੍ਰੇਲੀਆਂ ਲੈ ਲੋ ਕੁਛ ਕਰ ਲੋ ਤੁਹਾਡਾ ਸਾਰਾ ਜਾਪਦਾ ਕਰਕੇ ਫੇਰ ਮੁੜੇ ਲੈ ਬਾਪੂ ਤੂੰ ਇੰਨੇ ਪੈਸੇ ਕਿੱਥੋਂ ਲੈ ਕੇ ਆਇਆ ਓਏ ਪੈਸਿਆਂ ਤੋਂ ਕੀ ਹੁੰਦਾ ਪੈਸੇ ਕਿਹੜਾ ਕਿਸੇ ਦਾ ਹੱਥ ਮੁੜਦੇ ਹੁੰਦੇ ਨਾ ਉਹ ਤਾਂ ਕਰ ਵੀ ਠੀਕ ਹੈ ਚੱਲ ਜਿਉਂਦੀ ਬਾਜੀ ਰਹੇ ਸਾਡੀ ਬਹੂ ਬਹੂ ਜਿਉਂਦੀ ਰਹੇ ਕੀ ਉੱਪਰ ਭਰੇਲੀਆਂ ਇਹ ਪਾਈ ਇਹਨੇ ਕਿੰਨੇ ਪੈਸੇ ਬਾਪੂ ਇਹ 100,000 ਰੁਪਈਆ ਭਾਈ ਅੱਛਾ 50,000 ਦੇ ਦਾ ਰਹਿੰਦਾ ਅੱਛਾ ਤੁਸੀਂ ਤਾਂ ਮੈਨੂੰ ਕਹੀ ਜਾਂਦੇ ਸੀ ਵੀ ਪੈਸੇ ਦੇਣੇ ਆ ਕੁੜੀ ਨੂੰ ਪੈਸੇ ਦੇਣੇ ਆ ਇੰਨੇ ਪੈਸੇ ਹੈਗੇ ਤਾਂ ਹੈ ਕੋਲ ਬਾਪੂ ਪੂਰਨ ਹੋ ਜਾਣੀ ਮਾਂ ਇਹ ਕਿੱਥੋਂ ਲਿਆ ਬਾਪੂ ਤੂੰ ਪੈਸੇ ਇਹਦੇ ਨੂੰ ਸੁਣ ਲੈ ਕਿੱਥੋਂ ਲਿਆ ਉਹਨੇ ਨੇੜੇ ਹੋ ਜਾ ਆ ਕੋਈ ਨਾ 10 ਮੈਂ ਤਾਂ ਨੇੜੇ ਹੀ ਆ ਇਹ ਆ ਜਿਉਂਦੀ ਬਾਸੀ ਰੇ ਵਿਚਾਰੀ ਜਿਹੜੇ ਤੇ ਮੇਰੀ ਮਾਂ ਨੇ ਇਹਨੂੰ ਜਨਮ ਦਿੱਤਾ ਇਹ ਹਾਂ ਸਾਰੇ ਕਲੇਸ਼ ਤਾਂ ਘਰੇ ਇਹਨੇ ਪਵਾਏ ਹੋਏ ਆ ਤੇ ਤੈਨੂੰ ਅਕਲ ਹੀ ਨਾ ਤੈਨੂੰ ਅਕਲ ਨਹੀਂ ਘੱਟ ਹੈ ਪੁੱਤੋ ਨਹੀਂ ਭਾਬੀ ਤੂੰ ਦੱਸ ਵੀ ਕਿੱਥੋਂ ਪੈਸੇ ਆ ਗਏ ਕੀ ਗੱਲ ਇਹ ਭੈਣੇ ਮੈਨੂੰ ਮਾਂ ਨੇ ਤੜਕੇ ਦੱਸਿਆ ਇਹਨੂੰ ਸੁਪਨਾ ਆਇਆ ਮਾਂ ਨੂੰ ਅੱਛਾ ਦੋਨੋਂ ਭਾਈ ਲੜ ਪਏ ਅੱਛਾ ਫੇਰ ਤੇ ਫੇਰ ਮੈਂ ਆਪਦੀਆਂ ਟੂਮਾਂ ਫੜਾਤੀਆਂ ਮਾਂ ਨੂੰ ਮੈਂ ਤਾਂ ਇਹਨੂੰ ਦੱਸਿਆ ਮੈਨੂੰ ਤਾਂ ਬਾਲਾ ਭੈੜਾ ਸੁਪਨਾ ਆਇਆ ਪੂਰੇ ਹੁੰਦੇ ਵੇਚ ਕੇ ਕਰ ਲੈ ਜੇ ਲੋਨ ਕਰਕੇ ਪੂਰੇ ਹੁੰਦੇ ਲੋਨ ਕਰਕੇ ਲੈ ਗੋਲਡ ਕਰਕੇ ਜੇ ਲੋਨ ਕਰਾਇਆ ਜਾ ਕੇ ਦੇ ਤੈਨੂੰ ਪਰਚੀ ਦੇਣਾ ਸੱਚ ਨਾ ਨਾ ਬਾਪੂ ਇਹਨਾਂ ਨੂੰ ਪਰਚਾ ਕੀ ਦੇਣਾ ਜੋ ਤੂੰ ਭਰਨਾ ਇਹਨਾਂ ਨੇ ਕਰਨੇ ਹੁੰਦੇ ਪੈਸੇ ਕਾਹਦੇ ਸਾਰਾ ਬਗਾਨੀ ਤੀ ਚੰਗੀ ਰਹੀ ਆ ਭਾਈ ਭਾਈਆਂ ਦਾ ਕਲੇਸ਼ ਪੈਂਦਾ ਸੀ ਮੈਨੂੰ ਐ ਸੀ ਸੱਚ ਬਣਾਇਆ ਉਸ ਹੋ ਜੇ ਵੇ ਸੋਡਾ ਨਾਲ ਫਰਕ ਪੈ ਇਹ ਦੇਖ ਲੈ ਨੇ ਤਾਂ ਵਿਚਾਰੇ ਆਪਦੇ ਸ਼ੌਂਕ ਪੂਰੇ ਕਰਨੇ ਹੁੰਦੇ ਨਾ ਪਾ ਕੇ ਟੁਮਾ ਇਹਨੂੰ ਆਏ ਤਾਂ ਆਹੀ ਤਾਂ ਸਾਡੇ ਕੋਲ ਸੁਣਾ ਸੀ ਸਕੀਰੀ ਟੁੱਟਣ ਵਾਲੀ ਹੋ ਗਈ ਸੀ ਜਦੋਂ ਇਹ ਬੌੜੀ ਬੌੜੀ ਲੱਗ ਗਏ ਪੈਸਿਆਂ ਪਿੱਛੇ ਕਰਨ ਮੈਂ ਤਾਂ ਕਹਿੰਦੀ ਬਾਪੂ ਇਹ ਚ ਕੋਈ ਗੱਲ ਨੀ ਆਪਦਾ ਛਡਾ ਲੈ ਕਾਂਟੇ ਕੁੰਟੇ ਮੈਂ ਤਾਂ ਫੇਰ ਲੈ ਜੂ ਪੈਸੇ ਨਾ ਕੁੜੀ ਹੁਣ ਲੈ ਆ ਗੱਲ ਸੁਣੋ ਇੱਕ ਮਿੰਟ ਮੇਰੀ ਵੀ ਸੁਣ ਲਓ ਮੈਥੋਂ ਜਿਹੜੀਆਂ ਗਲਤੀਆਂ ਹੋਈਆਂ ਜਾਂ ਤੁਹਾਨੂੰ ਗਲਤ ਬੋਲਿਆ ਮੈਂ ਵੀ ਮਾਫੀ ਚਾਹੁੰਦਾ ਉਹਦੀ ਮੇਨ ਮੇਰਾ ਲੜਨ ਦਾ ਮੁੱਦਾ ਇਹੀ ਜੀ ਕਰੇ ਵੀ ਸ਼ਾਇਦ ਭਾਬੀ ਭੜਕਾਉਂਦੀ ਹੈ ਹੈਪੀ ਨੂੰ ਤਾਂ ਇਹ ਮੇਰੇ ਨਾਲ ਲੜਦਾ ਕੋਈ ਗੱਲ ਨੀ ਜਿਹੜੀਆਂ ਟੂਮਾਂ ਇਹਦੀਆਂ ਪਈਆਂ ਨੇ ਨਾ ਉਹ ਤਾਂ ਮੈਂ ਪਰਸੋਂ ਤੱਕ ਛਡਾ ਲਿਆਉਂਗਾ ਇੰਨੇ ਕੁ ਪੈਸੇ ਤਾਂ ਮੈਂ ਕਰੀ ਬੈਠਾ ਸੀ ਚਿੰਤਾ ਮੈਂ ਇਸ ਕਰਕੇ ਨਹੀਂ ਸੀ ਵੀ ਭਾਬੀ ਨੇ ਲਾ ਲਾ ਉਂਗਲਾ ਵੀ ਸਾਰੇ ਆਪਦੇ ਕੇ ਵੱਲ ਕਰਤੇ ਵੀ ਮੈਨੂੰ ਤਿੰਨੇ ਜਣੇ ਲੜਦੇ ਆ ਇਹ ਪੁੱਤ ਤੂੰ ਦਿਮਾਗ ਉਦੋਂ ਲੜੋ ਜਦੋਂ ਤੂੰ ਪੜ੍ਹਨ ਜਾਂਦਾ ਹੁੰਦਾ ਚੱਲ ਹੁਣ ਤਾਂ ਲੋਕ ਨਹੀਂ ਲੱਗਿਆ ਤੈਨੂੰ ਹੱਥ ਚੱਕ ਆਏ ਹੋ ਗਿਆ ਜਦੋਂ ਤੂੰ ਪੜ੍ਹਨ ਜਾਂਦਾ ਤੂੰ ਕਿਤੇ ਕੁੱਜੇ 'ਚ ਮਾਰਿਆ ਠੇਡਾ ਕਿਤੇ ਬਾਟੀ 'ਚ ਮਾਰਿਆ ਕਦੇ ਉਦੋਂ ਇਹ ਕਿਤੇ ਬੋਲੀ ਮੱਥੇ ਮੈਲ ਲਿਆਉਂਦੀ ਸੀ ਨੇ ਹਾਂ ਜਿਹੜੀ ਹੁਣ ਫਰਕ ਪਾਉਗੇ ਇਹਨਾਂ ਨੂੰ ਵਿਚਾਰੇ ਇਹਨਾਂ ਦਾ ਦਿਮਾਗ ਨਾ ਜੇ ਬਣਾ ਲੋਗੇ ਨਾ ਮਸ਼ੀਨਰੀ ਤੁਹਾਡੇ ਖੇਤ ਦੀ ਤੁਹਾਡੇ ਕੰਮ ਆ ਜਾਓ ਜੇ ਤੂੰ ਨੌਕਰੀ ਲੱਗ ਗਈ ਜ਼ਮੀਨ ਕਿਤੇ ਨਹੀਂ ਆਂਦੀ ਜੇ ਇਹ ਬਾਈ ਬੀਜੀ ਆਂਦਾ ਨਾ ਕੱਲ ਨੂੰ ਤੇਰੇ ਜਵਾਬ ਕੀ ਪਤਾ ਪੜ ਕੇ ਨਾ ਹੀ ਨੌਕਰੀ ਲੱਗਣ ਖੇਤੀ ਕਰਨਾ ਪਏ ਫਿਰ ਤੂੰ ਤਾਂ ਇਹ ਸੋਚ ਲੈ ਵੀ ਆਪਦੇ ਕੰਮ ਗੱਲ ਤਾਂ ਸਿਆਣੀ ਹੈ ਕੋਈ ਗੱਲ ਨਹੀਂ ਤੂੰ ਵੀ ਛਡਾ ਲਾਂਗੇ ਹੈਪੀ ਕੋਈ ਗੱਲ ਨਹੀਂ ਜਿਹੜਾ ਟਰੈਕਟਰ ਲੈਣਾ ਤੂੰ ਉਹ ਵੀ ਲੈ ਲਾਂਗੇ ਕੋਈ ਨਾ ਕੋਈ ਮੈਂ ਲੋਨ ਕਰਾ ਲਾਂਗਾ ਜਿਹੜਾ ਖਵਾ ਕਰਾਇਆ ਉਹਦੇ ਵਰਗੀ ਉਹਦੇ ਵਰਗੀ ਆਹ ਤਾਂ ਵਧੀਆ ਗੱਲ ਸਹੀ ਗੱਲ ਆ ਹੋਰ ਹੁਣ ਪਰ ਮੈਂ ਟਰੈਕਟ ਭਾਈ 2 ਮਹੀਨੇ 6 ਮਹੀਨੇ ਠਹਿਰ ਕੇ ਲੈ ਲਈ ਪਰ ਹੁਣ ਥੋੜਾ ਭੰਗ ਦਾ ਜਿਹੜਾ ਪਿਆਰ ਦੇਖ ਲਿਆ ਮੈਂ ਉਦੋਂ ਇਹਨੇ ਵਿਚਾਰੀ ਨੇ ਜਿਉਣ ਜੋਗੀ ਨੇ ਇੱਥੋਂ ਤੱਕ ਗੱਲ ਚੜਾਤੀ ਸਿਰੇ ਤੈਨੂੰ ਐ ਅਗਲ ਆ ਗਈ ਉਹ ਤਾਂ ਛੱਡ ਮੈਨੂੰ ਤਾਂ ਕੁਝ ਗੱਲਾਂ ਨਿਬੜ ਗਿਆ ਤੈਨੂੂੰ ਅੱਗ ਲਾ ਗਈ ਬਸ ਟਰੈਕਟ ਦਾ ਬਾਪੂ ਤਲਾਂਡੀ ਮੰਡੀ ਤੇ ਬੁੱਧਵਾਰ ਨੂੰ ਲਵਾਂਗੇ ਲੈ ਲਾ ਕੇ ਕੋਈ ਨਾ ਲੈ ਲਈ ਨਹੀਂ ਜੋ ਇਹ ਤਿਆਰ ਆ ਤੇ ਮੈਂ ਆਪੇ ਲੈ ਲਾਂਗਾ ਸੋਈ ਵੀ ਸਾਡੀ ਚੱਲ ਕੋਈ ਨਾ ਸੋਹਣਾ ਪਰਿਵਾਰ ਮੈਂ ਕੋਈ ਨਾ ਬਾਤ ਤੂੰ ਮੈਂ ਸਾਰੀ ਬਾਹੀ ਕਰੂੰਗਾ ਬਈ ਆਪਣਾ 20 ਕਿੱਲਿਆ 10 ਕਿੱਲਿਆ ਆਪਾਂ ਠੇਕੇ ਤੇ ਲੈ ਕੇ ਵਧੀਆ ਦਿੱਤੀ ਕਰਾਂਗੇ ਤੂੰ ਵੀ ਬੇਫਿਕਰ ਹੋ ਜਾ ਤੈਨੂੰ ਕਿਸੇ ਚੀਜ਼ ਦੀ ਵੀ ਲੋੜ ਆ ਮੈਨੂੰ ਕਹਿ ਦੀ ਬਸ ਠੀਕ ਮੈਂ 20 ਕਿੱਲਿਆ ਦੀ ਕਰ 10 ਕਿੱਲਿਆ ਉਹ ਠੇਕੇ ਤੇ ਲੈ ਲੈ ਦੱਸੇ ਆਪ ਜਾਣੇ ਤੇ ਇਕੱਠਾ ਇੱਕ ਤਾਂ ਟੱਕ ਪਾਉ ਮਹਿੰਗਾ ਮਿਲ ਜੋ ਮਾਂ ਉਹਨਾਂ ਵਾਲਾ ਡਾਕਟਰ ਵਾਲਾ ਉਹ ਛੱਡੀ ਨਾ ਨਹੀਂ ਛੱਡ ਚੱਲ ਕੋਈ ਨਾ ਭਾਈ ਸਾਰੀਆਂ ਚੀਜ਼ਾਂ ਬਣਾਉਣ ਤੋਂ ਪਹਿਲਾਂ ਬਹੁਤ ਦੀ ਟੁੰਮਾ ਛੜਾ ਕੇ ਲਿਆ ਦੇ ਕੋਈ ਨਾ ਲਿਆ ਕੇ ਕੋਈ ਨਹੀਂ ਸੌਣੀ ਐਨੇ ਟੁੰਮਾ ਮੈਂ ਫਸਲ ਲਾ ਕੇ ਆਪਾਂ ਕੱਠੀ ਛੜਾ ਲਾਂਗੇ ਬਈ ਕੋਈ ਗੱਲ ਹੋਰ ਹੁੰਦੀ ਹੈ ਭਈ ਇੱਕ ਬੰਦੇ ਦੇ ਮਨ 'ਚ ਨਾ ਕੋਈ ਗੱਲ ਘਰ ਕਰ ਜਾਂਦੀ ਹੈ ਉਹ ਘਰ ਹੀ ਘਰ ਬਰਬਾਦ ਕਰ ਦਿੰਦੀ ਹੈ ਸਹੀ ਗੱਲ ਹੈ ਬਈ ਜੇ ਕਿਸੇ ਦੇ ਮਨ 'ਚ ਵਹਿਮ ਹੁੰਦਾ ਤਾਂ ਉਹਨੂੰ ਕੱਢ ਦੋ ਜਿਵੇਂ ਮੈਂ ਵਹਿਮ ਰੱਖੀ ਬੈਠਾ ਸੀ ਉਹ ਖਰਾਬ ਹੋਣ ਵਾਲੀ ਗੱਲ ਸੀ ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਕਹਿੰਦੇ ਆ ਵੀ ਜੇ ਕੋਈ ਮਨ 'ਚ ਵਹਿਮ ਹੁੰਦਾ ਉਹ ਇਕੱਠੇ ਬੈਠ ਕੇ ਪਰਿਵਾਰ ਵਿੱਚ ਗੱਲ ਸ਼ੇਅਰ ਕਰਦਿਆ ਕਰੋ ਤਾਂ ਕਿ ਗੱਲ ਦਾ ਬਤੰਗੜ ਨਾ ਬਣੇ ਤੇ ਮਸਲਾ ਹੱਲ ਹੋ ਜੇ ਬਾਕੀ ਜੇ ਮੇਰੇ ਵਾਂਗੂ ਚੱਲੋਗੇ ਤਾਂ ਉਹ ਘਰ
अगली बार एदू भी वधिया स्टोरी लेके आवांगे। धन्यवाद जी, सत श्री अकाल।